ਰਾਜਾ ਬੋਲੀ ਜਾ ਆਪੂ ਹੁਣ ਫਿਰ ਚੈੱਕ ਕਰੋ ਜੀ ਮੱਛੀ ਇੱਕ ਹੋਰ ਲੱਗੀ ਨੇ ਜੀ ਵੀਡੀਓ ਬਣੀ ਵੀ ਆਹੋ ਮੱਛੀ ਦਰਵਾਜ਼ਾ ਕਰੋ ਜੀ ਤਾਜੀ ਮੱਛੀ ਘਾਹ 'ਚ ਵਾੜ ਦਿੱਤੀ ਇਹ ਪੁਰਾਣੀਆਂ ਪਈਆਂ ਤੇ ਉਹ ਘਾਹ 'ਚ ਵਾੜ ਦਿੱਤੀ ਮੱਛੀ ਮੇਰੀ ਘਾਹ 'ਚ ਵਾੜੀ ਰਾਜਾ ਇੱਕ ਵਾਰ ਢਿੱਲ ਦੇ ਜੇ ਗੁੱਡੇ ਨੂੰ ਨਹੀਂ ਦੇਦੀ ਜਾਣ ਦੇਗਾ ਫਿਰ ਦੂਰੋਂ ਖਿੱਚ ਕੇ ਲਿਆ ਹੈਰੀ ਧਰੂ ਕੇ ਕੱਢ ਬਾਹਰ ਕੋਈ ਜਾਲਾ ਛਾਲਾ ਨਹੀਂ ਟੁੱਟ ਗਈ ਓਏ ਇੱਥੇ ਕਿਤੇ ਘਾਹ 'ਚ ਵਾੜੀ ਜਾ ਪਰਾਂ ਕਰ ਦਿੰਦਾ ਪਰਾਂ ਕਰ ਹੈ ਮੇਰੇ ਵਾਲਾ ਉਹ ਉਹਨੂੰ ਬੜਾ ਕਰਦਾ ਉੱਪਰ ਚੁੱਕ ਇੱਕ ਵਾਰੀ ਉੱਪਰ ਕੱਢ ਉੱਪਰ ਚੁੱਕ ਉੱਪਰ ਚੁੱਕ ਇੱਕ ਵਾਰੀ ਉੱਪਰ ਲਿਆ ਤੇ ਫੇਰ ਪਰਾਂ ਜਾਣ ਦੇ ਨਾ ਉਹਨੇ ਧਾਗਾ ਵੀ ਪਾਣੀ ਵੀ ਡੂੰਘਾ ਉਹਨੇ ਧਾਗਾ ਵੀ ਲੰਮਾ ਬੰਨਿਆ ਇਹ ਤੁਰਕੀਆ ਜੇ ਜਿਹਨੇ ਵੀਡੀਓ ਦੇਖਣੀ ਅੱਗੋਂ ਸਮਝੋ ਉਹ ਬੋਂਗਾ ਹੀ ਉਹ ਘਾਹ ਫਸ ਗਿਆ ਤਾਂ ਸਿੱਧੀ ਬਾਹਰ ਆਉਣ ਲੱਗ ਪਈ ਡੈਨਿਸ਼ ਚ ਕਹਿੰਦਾ ਪਰ ਰੰਗ ਤੱਕੋ ਰੰਗ ਤੱਕੋ ਰੰਗ ਤਾਂ ਸਹੀ ਲਿਸ਼ਕਦਾ ਪਿਆ ਮੂਸਾ ਸਾਲੇ ਦੇ ਬੰਦ ਇਹਨੂੰ ਕਿਆ ਸੱਟ ਕੇ ਦੇਵੇ ਤੁਰਕੀ ਨੂੰ ਕਿਆ ਸੱਟ ਕਿੱਥੇ ਸੱਟੇ ਵੇਟ ਕੋ ਨਹੀਂ ਭਾਰਾ ਹੁਣ ਓਏ ਉਹ ਪਤੀ ਕਿਉਂ ਤੇ ਸੜਦੇ ਇਧਰੋਂ ਪਾਣੀ ਆਉਂਦਾ ਤਾਂ ਦੂਜੀ ਝੀਲਾਂ ਨੂੰ ਤਾਂ ਵਾਸਤੇ ਉਹ ਇੱਧਰ ਤਾਂ ਜ਼ਿਆਦਾ ਲੱਗਦੀਆਂ ਅਜੇ ਪਾਕਿਸਤਾਨੀ ਕਿਸੇ ਲੈਵਾ ਵਾਇਆ ਨਾ ਛੂਚ ਕੇ ਕੰਗ ਹੈ ਆ ਜੀ ਪਾਕਿਸਤਾਨੀ ਭਰਾਓ ਜਿਹਨੇ ਤੱਕਣੀ ਵੀਡੀਓ ਇਹ ਲਾਉਂਦੇ ਜੇ ਆ ਪਾਕਿਸਤਾਨੀ ਪਤਾ ਨਹੀਂ ਹੁੰਦੇ ਪਾਵਰ ਬੇਟ ਆਖਦੇ ਨੂੰ ਇਹ ਥੋਮ ਸ਼ੋਮ ਪਾ ਕੇ ਨਾ ਬਣਿਆ ਹੁੰਦਾ ਟਰਾਊਟ ਲੱਗਦੀ ਜਿਹੜੀ ਪਾਕਿਸਤਾਨ ਟਰਾਊਟ ਕਹਿੰਦੇ ਨੇ ਹਰੇ ਰੰਗ ਤੇ ਪੀਲਾ ਨਮਕਾ ਸੜਿਆ ਕੱਟ ਕੇ ਮੱਛੀਆਂ ਭਰਿਆ ਨੇ ਪੀਲੇ ਤੇ ਜਿਹੜਾ ਨਹੀਂ ਨੀਲੇ ਪੀਲੇ ਬਾਕੀ ਪੀਲਾ ਸੂਏ ਅੰਡਿਆਂ ਵਾਲਾ ਹੁੰਦਾ ਮੱਛੀ ਦੇ ਅੰਡੇ ਹੁੰਦੇ ਉਹ ਤੇ ਬਾਕੀ ਇਹ ਆਪੂ ਰਾਜਾ ਤੁਹਾਨੂੰ ਸਮਝਾਉਂਦਾ ਓਏ ਉਹਦੇ ਵੱਲ ਸੱਟ ਜਿੱਥੇ ਉਹਨੇ ਸੱਟਿਆ ਨਾ ਉਹ ਕਹਿੰਦਾ ਉਹ ਮੱਛੀ ਦੇ ਮੂੰਹ ਚ ਉਹ ਵੀ ਉਹਨਾਂ ਨੂੰ ਤਕਾਈਏ ਪਾਕਿਸਤਾਨੀ ਉਹ ਕਿੱਧਰ ਗਿਆ ਨਾ ਮੱਛੀ ਖੁੰਡੀ ਕੱਢਣ ਵਾਲਾ ਮੇਰਾ ਵੀ ਉਧਰ ਸੱਟਿਆ ਇਹ ਦੇਖੋ ਜਿਸ ਤਰ੍ਹਾਂ ਪਾਵਰ ਬੇਟ ਲਾਉਂਦਾ ਪਤਾ ਨਹੀਂ ਤੂੰ ਵੀਡੀਓ ਕਿਹਨੂੰ ਭੇਜਣੀ ਹੁਣ ਤੱਕ ਹੀ ਨਾਲ ਮੂੰਹ ਵੀ ਤੱਕੋ ਇਹਦਾ ਇਹ ਵਧਾਉਂਦਾ ਉਹ ਸੁੰਡੀ ਜੀ ਨਹੀਂ ਕੀੜਿਆਂ ਦੇ ਹੁੰਦੇ ਇਹ ਜੇ ਖੁੰਡੀ ਕੱਢਣ ਵਾਲਾ ਸਮਾਨ ਮੈਂ ਆਪੂ ਬਣਾਇਆ ਹੱਥੇ ਨਾਲ ਉਹ ਕਈ ਵਾਰ ਬਹੁਤੀਆਂ ਅੱਗੇ ਲੰਘਾ ਜਾਂਦੀਆਂ ਫਿਰ ਲੰਮੀ ਸੋਟੀ ਮਗਰ ਲਾਈ ਬਾਕੀ ਇਹ ਰਾਜੇ ਨਾਲ ਇਹ ਛੋਸਕਾ ਲਾਏ ਰਾਜਾ ਆਪੇ ਪਿਆ ਤੁਹਾਨੂੰ ਸਮਝਾਇਦਾ ਇਹ ਦੂਜੀ ਫੜਦੇ ਛੋਸਕ ਬਾਕੀ ਇਹ ਦੂਜੇ ਸਮਾਨ ਨੇ ਕਿਧਰ ਮਖਾਲ ਚੜਨ ਫੇਰ ਦੱਸਾਂਗੇ ਪਾਣੀ ਉਹ ਆਈ ਪਿਆ ਪਾਣੀ